सुनो नहीं भाई, वैसे ठंड तो हैगी आ। वैसे ठंड है। ठीक है ठीक है ठीक है। मैं एक्चुअली तुहाडे केस दे बारे गल करनी सी, क्योंकि तुहाडा मेरे ख्याल पहला स्टडी परमिट तुहाडा एक्सपायर हो गया, फिर उसके बाद फिर वर्क परमिट आ गया ना। हाँ जी, वर्क परमिट आ गया दैट्स सीधा। राइट। आवाज आ रही, मेरी आवाज आ रही? हाँ जी, हाँ जी। जी। सो मैं तुहाडी फाइल भी देख चुके सी एक्चुअली, के सुखमन ने दित्ती सी फाइल, ते दो दो पे स्टब्स तुसी दित्ते सी शायद। सो हाँ जी, हजे मेरे मैं कोले थर्ड आया नहीं गा, जी ते जी जी वीरे ने कहा सी भी थर्ड चाहिदा गा, वो नेक्स्ट लाइक थर्सडे नु प्रोवाइड कर दूं। ठीक है, चलो नेक्स्ट फ्राइडे नु आएगा तो फिर अपडेट करांगे। आईआरसीसी वेब फॉर्म तो भी अपडेट कर सकते हैं। मैं सोच रहा कि डायरेक्टली उन्होंने वीजा ऑफिस नु ईमेल लिख के भी उन्होंने करांगे, ते इट ऑल डिपेंड्स ऑन के कोविड दा जो भी सिचुएशन है, प्रोसेसिंग टाइम शायद, क्योंकि तुहाडी फाइल तो बहुत पुरानी चल रही है, दबी हुई है। कदों लाई सी फाइल तुहाडी? मेरे ख्याल फरवरी हो गया ना, आई थिंक इट वॉज हाँ इन जी, फरवरी चलाई सी। फरवरी। तो देख लो, फरवरी, मार्च, अप्रैल, मई, जून, जुलाई, अगस्त, सितंबर, अक्टूबर, नवंबर, या इट्स अबाउट 11, ओह सॉरी, ना 9 months, 11th हाँ मंथ, जी, 9 months हो गए। हाँ जी, सो हाँ जी। इसके बाद फिर, क्योंकि आजकल एसेंशियल वर्कर है या नहीं है, कौन है, किस तरह वीज़ा इशू हो रहा है, दैट्स ऑल इट इज़। सो इनू इनू करके अपन करांगे। ते हाउ इज़ योर जॉब? तुसी जॉब जो कर रहे हो, किस तरह जॉब चल रही थी, जॉब किस तरह चल रही है? हाँ जी, वधिया। अगे थोनू पता कोविड करके लाइक मसा ही 32 hours लगते आ है ना वीक दे आव इत्थे। फिर बस उन्होंने लाइक हजे पे जिन्नी को वधा सकते सीगे। पहला मैं 3 महीने पार्ट टाइम काम किया सीगी, मेरी बेबी छोटी सी हजे, ते उस तो बाद फिर उन्होंने पोजिशन देती सीगी। बेबी का नाम हरगुन है ना मेरे ख्याल, शायद इफ आई रिमेंबर। हाँ जी, हाँ हाँ, जी, हाँ जी। कितने साल, कितने, 1 साल हो गया उन्हों कि नहीं? इट्स बीन नहीं हजे 11th month च चली जाती है, हुण कल ही लगी हजे। या मैनू याद है ताडे केस दे बारे के, क्योंकि प्रेगनेंसी वाज अ फैक्टर उस टाइम, प्रेगनेंसी हो गई सी हाँ मेरे ख्याल जी, आफ्टर सेकंड एप्लीकेशन। सो हाँ जी, हाँ जी। प्रेगनेंसी दा काफी रिसर्च करके मैं ईमेल भी लिखी, मिनिस्टर नु भी ईमेल लिखी, फिर हाँ जी, दस्सिया सी। न्यू दिल्ली वीजा ऑफिसर नू भी मैं लिखा कि पुराने केस का रेफरेंस करके गई, पुराने केस विच की होया, किस तरह होया। ते हाँ जी, इट्स ऑलवेज मेरी होने ही जस्ट 5 minutes पहला मैं एक अमेरिका एक लॉयर नाल गल कर रहा सी, ते आई जस्ट आई लाइक टू शेयर सम इंफॉर्मेशन ऑन कि भी किस तरह के केस होने हैं। सो ही वॉज शॉक्ड के भी प्रेगनेंसी होने के बावजूद भी अगर कोई वीज़ा नहीं मिलता, हाँ मतलब कि जी। अपन जेन्युइन मैरिज कितना होर किसी तरीके नाल प्रूव कर सकते हैं। सो ही सर बस इत्थे आप मतलब आपां भी बहुत सारे कैप्स नोट वेखे जिहदे विच वीजा ऑफिसर एक बन्ने ते ओह कह लैंदा कि हाँ मैं वेख लिया कि इहनां दा बेबी हो गया है, मतलब उहदा जन्म हो चुक्या है, मैं सारा कुछ वेख लिया, मैं नोट कर लिया। ते सैकंड लाइन तो स्टार्ट कर दिंदा कि जिहड़े इहनां दे सरकमस्टांसिस दे विच मैरिज हुई आ, मैनूं लगदा नहीं भी इहनां दा जिहड़ा रिलेशन आ मुड़ना। एक एक बन्ने सो ए तो साफ क्लीयर जिन्ने भी केस उलझे आ ओह बेबी दे होण तों बाद च बहुत सारे केस उलझ गए जदों उहनां ने कहा कि भी चलो ठीक है जे बेबी हो भी गया है तो फिर ताड़ा लाइको दे अंडर ताड़ी इनकम नहीं आती, सानू 30,000 3 जने दी इनकम चाहिए है, जां इस तरह ए बेबी दे नाल ज्यादा प्रॉब्लम क्रिएट हो जाती कई बार। इनफैक्ट यू आर राइट, बेबी करके जस्ट बी वेरी फ्रैंक, मेरा कोई एक्सपीरियंस नहीं सी पहला तुहाडे केस तो पहला कि बेबी दे बाद किस तरह की उन्हों की व्यू पॉइंट होएगी, लेकिन ये तुहाडे केस तो मैंने पता चला कि बेबी दे बाद इनफैक्ट वो ऑब्जेक्शन भी क्रिएट करते हैं कि भाई हुण अगर जे स्टूडेंट तुसी हो तो हाउ विल यू स्टडी, तुसी पढ़ाई किस तरह करोगे। फिर तुहानू याद है शायद कि तुहाडे जिहड़े हाँ कॉलेज जी, दे 3-4 फैकल्टी ने चिट्ठी भी लिख के दी सी शायद, हाँ जी, उस टाइम ते ਤੁਹਾਡੇ ਉਹਨਾਂ ਨੇ ਜਿਹੜੇ ਕਿਹਾ ਸੀ ਤਿੰਨ ਕਿ ਚਾਰ ਵੀ ਉਹਨਾਂ ਦੇ ਕਲਾਸਿਸ। ਫੈਕਲਟੀ ਚਿੱਠੀ ਵੀ ਲਿਖ ਕੇ ਦਿੱਤੀ ਸਪੋਰਟ ਲੈਟਰ। ਹਾਂ ਜੀ, ਤੇ ਹਾਂ ਜੀ, ਔਨ ਦਾ ਅਦਰ ਹੈਂਡ ਅਗਰ ਕਿਸੇ ਦਾ ਸਟੱਡੀ ਪਰਮਿਟ, ਅਗਰ ਸਟੱਡੀ ਪਰਮਿਟ ਖਤਮ ਹੋ ਗਿਆ, ਵਰਕ ਪਰਮਿਟ ਤੇ ਆ ਗਏ, ਅਗਰ ਤੇ ਵਰਕ ਪਰਮਿਟ ਅਗਰ ਜੇ ਤੁਸੀਂ ਕੰਮ ਕਰ ਰਹੇ ਹੋ 30 ਆਵਰਸ ਜਾਂ 35 ਆਵਰਸ ਜਿੰਨੇ ਵੀ ਕੰਮ ਕਰ ਰਹੇ ਹੋ, ਤੇ ਬੇਬੀ ਹੋਣ ਦੇ ਬਾਅਦ ਫਿਰ ਕਿੱਦਾਂ ਤੁਸੀਂ ਕੰਮ ਕਰੋਗੇ, ਦੈਟਸ ਅਨਦਰ ਯੂ ਨੋ ਈਵਨ ਬਿਫੋਰ ਪ੍ਰੈਗਨੈਂਸੀ ਤਾਂ ਕਿਸ ਤਰ੍ਹਾਂ ਹਾਂ ਤੁਸੀਂ ਜੀ, ਕੋਪ ਅਪ ਕਰ ਰਹੇ ਹੋ ਇੰਪਲੋਇਮੈਂਟ ਲਈ, ਜਾਂ ਉਹਦੇ ਬਾਅਦ ਤੇ ਫੋਰ 6 months ਯੂ ਆਰ ਇਮੋਬਲਾਈਜ਼। ਸੋ ਪਰ ਇਹ ਸਰ ਬੜੀ ਇਹਨਾਂ ਦੀ ਜਿਹੜੀ ਐਕਸਟ੍ਰੀਮਰੀ ਰੀਸੈਂਟ ਸਰਕਮਸਟੈਂਸ ਫਾਈਲ ਆ, ਜਿਹੜੀ ਰੀਸੈਂਟ ਫਾਈਲ ਆ ਉਹਦੇ ਵਿੱਚ ਇਹਨਾਂ ਦਾ ਇੱਕ ਤੇ ਜਿਹੜਾ ਆਪਾਂ ਨੂੰ ਪਤਾ ਸੀ ਕਿ ਉਹਨੇ ਆਬਜੈਕਸ਼ਨ ਕਰਨਾ ਹੀ ਕਿ ਤੁਸੀਂ ਫੁੱਲ ਟਾਈਮ ਸਟੱਡੀ ਕਿਵੇਂ ਕਰੋਗੇ। ਸੋ ਉਹ ਤੇ ਜਿਹੜੀ ਇਹਨਾਂ ਦੀ ਅਟੈਂਡੈਂਸ ਦੇ ਲੈਟਰ ਲੱਗ ਚੁੱਕੀ ਆ ਜਿਹਦੇ ਵਿੱਚ ਇਹਨਾਂ ਦੇ ਜਿਹੜੇ ਪ੍ਰੋਫੈਸਰਸ ਆ ਜਿਹੜੇ ਲੈਕਚਰ ਆ ਉਹਨਾਂ ਨੇ ਲਿਖ ਕੇ ਦਿੱਤਾ ਕਿ ਹਾਂ ਵੀ ਇਹ ਰੈਗੂਲਰ ਕਲਾਸਿਸ ਜਿਹੜੀਆਂ ਉਹ ਅਟੈਂਡ ਕਰ ਰਹੇ।
ਦੂਸਰਾ ਜਿਹੜਾ ਬੇਬੀ ਦਾ, ਬੇਬੀ ਦਾ ਤੇ ਫਿਰ ਉਹ ਕੇਅਰ ਟੇਕ ਦਾ ਇਹਨਾਂ ਦੇ ਚਾਚੀ ਜੀ ਨੇ ਲਿਖ ਕੇ ਦਿੱਤਾ ਸੀ ਇੱਕ ਲੈਟਰ ਤੇ ਕਿ ਮਤਲਬ ਬੇਬੀ ਦੀ ਸਾਂਭ ਸੰਭਾਲ ਉਹ ਕਰਦੇ ਆ, ਸੋ ਉਹਦੇ ਲਈ ਰਾਸਤਾ ਪੱਧਰਾ ਹੀ ਆ ਵੀ ਦੋਨੋਂ ਜਿਹੜੇ ਕੰਸਰਨ ਆ ਕਿਤੇ ਨਾ ਕਿਤੇ ਤੇ ਵੀਜ਼ਾ ਆਫੀਸਰ ਨੂੰ ਉਤੋਂ ਸੈਟੀਸਫਾਈ ਹੋਣਾ ਹੀ ਚਾਹੀਦਾ ਆ। ਜੀ ਜੀ ਬਾਕੀ ਕਿਸ ਤਰ੍ਹਾਂ ਹੈ ਤੁਹਾਡੇ ਹਸਬੈਂਡ ਅਮਰਿੰਦਰ, ਕਰ ਕੀ ਰਹੇ ਅੱਜ ਕੱਲ੍ਹ, ਉਹੀ ਫਾਰਮਿੰਗ ਕਰ ਰਹੇ ਕੁਛ ਹੋਰ ਕਰ ਰਹੇ, ਕਿਸ ਤਰ੍ਹਾਂ ਚੱਲ ਰਹੀ ਇਹਨਾਂ ਦੀ ਇਨਕਮ? ਹੋਰ ਫਾਰਮਿੰਗ ਹੀ ਹੈ ਸਰ, ਫਾਰਮਿੰਗ ਹੀ ਹੈ, ਇਨਕਮ ਠੀਕ ਆ, ਵਧੀਆ। ਹਾਂਜੀ ਇਸ ਵਾਰੀ ਸਗੋਂ ਜ਼ਿਆਦਾ ਸੀਗੀ, ਲਾਈਕ ਤੁਹਾਡੇ ਕੋਲ ਜੇ ਫਾਰਮ ਵੀ ਭੇਜੇ ਸੀਗੇ, ਇਨਕਮ ਬੈਂਕ ਇਨਕਮ ਵੀ ਸੀਗੀ। ਜੀ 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 ਇਹ ਐਕਚੁਅਲੀ ਫਾਰਮਿੰਗ ਦੇ ਬਾਰੇ ਮੈਂ ਕਾਫੀ ਰਿਸਰਚ ਕਰਕੇ ਮੈਂ ਸੁਖਮਨ ਨਾਲ ਵੀ ਮੈਨੂੰ ਇਹ ਦੱਸਦੇ ਨੇ, ਐਕਚੁਅਲੀ ਫਾਰਮਿੰਗ ਦੀ ਪ੍ਰੋਬਲਮ ਹਮੇਸ਼ਾ ਇਹ ਰਹੀ ਹੈ ਕਿ ਜਿਹੜੇ ਐਪਲੀਕੈਂਟਸ ਹੈ ਉਹਨਾਂ ਕੋਲ ਪੂਰੀ ਮੁਕੰਮਲ ਪੂਰੀ ਇਨਕਮ ਸ਼ੋਅ ਨਹੀਂ ਹੁੰਦੀ, ਜਾਂ ਬਿਗ ਡਿਪੋਜ਼ਿਟ ਜਾਂ ਲਾਰਜ ਡਿਪੋਜ਼ਿਟ ਕਰਕੇ ਫਰੈਸ਼ ਮਨੀ, ਜਾਂ ਕਿਸੇ ਕੋਲ ਆਈ ਟੀ ਆਰ ਨਹੀਂ ਹੈ, ਕਿਸੇ ਕੋਲ ਜੇ ਫਾਰਮ ਆਪਣੇ ਨਾਮ ਦਾ ਨਹੀਂ ਹੈ, ਜਾਂ ਵਗੈਰਾ ਵਗੈਰਾ ਇਸ ਤਰ੍ਹਾਂ ਦੀ ਕਈ ਵਾਰ ਪ੍ਰੋਬਲਮ ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਚੈਲੇਂਜਿੰਗ ਹੈ ਕਾਫੀ। ਪਰ ਚਲੋ ਐਨੀਵੇ ਵੀ ਆਰ ਗਿਵਨ ਇਟ ਅ ਟ੍ਰਾਈ, ਤੇ ਮੈਨੂੰ ਹੋਪ ਹੈ ਕਿ ਇਹ ਚੌਥੀ ਐਪਲੀਕੇਸ਼ਨ ਹੈ ਮੇਰੇ ਖਿਆਲ, ਇਸ ਤੋਂ ਪਹਿਲਾਂ ਜਦ ਤੁਸੀਂ ਆਏ ਸੀ ਮੇਰੇ ਕੋਲ ਦੂਸਰੀ ਗੱਲ ਸੀ ਇਹਨਾਂ ਦੇ ਹਸਬੈਂਡ ਦੀ ਇੰਟਰਵਿਊ ਹੋ ਗਈ ਸੀ, ਤੇ ਉਹ ਇੰਟਰਵਿਊ ਵੀ ਥੋੜੇ ਜਿਹੇ ਸਖ਼ਤ ਆਫੀਸਰ ਨੇ ਕੀਤੀ ਸੀ, ਤੇ ਕੰਸਰਨ ਪੂਰੀ ਦੋ ਤਿੰਨ ਪੇਜਾਂ ਦੇ ਕੰਸਰਨ ਛੱਡਦੇ ਸੀ, ਮਤਲਬ ਉਹਨੇ ਵੀ ਆ ਮੈਂ ਨੀ ਸੈਟੀਸਫਾਈ। ਨਹੀਂ ਸਰ ਉਹਦੇ ਚ ਉਹਨਾਂ ਨੇ ਐਂ ਕਿਹਾ ਸੀ ਕਿ ਵੀ ਲਾਈਕ ਜਿਹੜਾ ਪੈਲਸ ਸੀਗਾ ਉਹ 5 ਕਿਲੋਮੀਟਰ ਦੂਰ ਸੀਗਾ ਸਾਡੇ ਘਰ ਤੋਂ, ਤੇ ਉਹ ਕਹਿੰਦੇ ਕਿ ਨਹੀਂ ਤੇਰੇ ਹਸਬੈਂਡ ਨੇ 40 ਕਿਲੋਮੀਟਰ ਦੂਰ ਕਿਹਾ ਗਾ, ਲਾਈਕ ਉਹ ਕੋਈ ਸੈਂਸ ਨੀ ਸੀ ਜਿਹੜਾ ਸਾਡਾ ਪੰਜਾਬੀ ਕਲਚਰ ਆ ਉਹਦੇ ਵਿੱਚ ਜਿਹੜਾ ਜਿਹੜਾ ਅਰੇਂਜਮੈਂਟ ਹੁੰਦਾ ਹੈ ਨਾ ਜਿਹੜਾ ਮੈਰਿਜ ਦਾ ਉਹ ਲੜਕੀ ਦੀ ਸਾਈਡ ਤੋਂ ਕੀਤਾ ਜਾਂਦਾ, ਸੋ ਲੜਕੀ ਵਾਲੇ ਆਪਣਾ ਦੇਖਦੇ ਆ ਕਿ ਅਸੀਂ ਪੈਲਸ ਦੇ ਵਿੱਚ ਸਾਰਾ ਮਤਲਬ ਸਮਾਨ ਵਗੈਰਾ ਪਹੁੰਚਾਉਣਾ ਆ, ਤੇ ਸਾਡੇ ਘਰ ਦੇ ਲਾਗੇ ਹੋਣਾ ਚਾਹੀਦਾ, ਬਰਾਤ ਤੇ ਦੂਰੋਂ ਵੀ ਚੱਲ ਕੇ ਆ ਸਕਦੀ ਆ, ਸੋ ਉਹ ਗੂਗਲ ਦੀਆਂ ਗੂਗਲ ਮੈਪ ਦੀਆਂ ਕੁਛ ਸਕਰੀਨਸ਼ਾਟ ਜਾਂ ਕੁਛ ਆਪਾਂ ਇਸ ਤਰ੍ਹਾਂ ਦੇ ਭੇਜੇ ਸੀ। ਛੋਟੇ ਛੋਟੇ ਸਵਾਲ ਹੈ ਨਾ, ਐਟ ਦ ਟਾਈਮ ਆਫ ਇੰਟਰਵਿਊ ਅਗਰ ਕੋਈ ਜਵਾਬ ਦੇ ਲੇ ਉਸ ਟਾਈਮ ਔਨ ਦਾ ਸਪੋਟ, ਅਗਰ ਕੋਈ ਜਵਾਬ ਦੇ ਰਹੇ ਤਾਂ ਉਹਦਾ ਬੈਟਰ ਇਫੈਕਟ ਹੁੰਦਾ ਐਕਚੁਅਲੀ, ਅਗਰ ਬਾਅਦ 'ਚ ਤੁਸੀਂ ਅਗਲੀ ਐਪਲੀਕੇਸ਼ਨ ਵਿੱਚ ਉਹਦਾ ਤੁਸੀਂ ਖੁਲਾਸਾ ਕਰੋਗੇ ਜਾਂ ਐਡਰੈਸ ਕਰੋਗੇ ਉਹਦਾ, ਸ਼ਾਇਦ ਕੋਈ ਪੜ੍ਹੇ ਜਾਂ ਨਾ ਪੜ੍ਹੇ ਇਹਦਾ ਇਫੈਕਟ ਇੰਨਾ ਨਹੀਂ ਹੁੰਦਾ, ਤਾਂ ਹੀ ਕਰਕੇ ਮੈਂ ਹਮੇਸ਼ਾ ਰਿਕਮੈਂਡ ਕਰਦਾ ਕਿ ਵੀ ਇੰਟਰਵਿਊ ਜਾਣ ਤੋਂ ਪਹਿਲਾਂ ਅਗਰ ਕੋਈ ਥੋੜ੍ਹਾ ਜਿਹਾ ਕੋਚਿੰਗ ਜਾਂ ਟ੍ਰੇਨਿੰਗ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਕਰ ਲਏ ਤਾਂ ਬਹੁਤ ਫਰਕ ਪੈ ਜਾਂਦਾ ਐਕਚੁਅਲੀ। ਕਈ ਸਾਡੇ ਜਿਹੜੇ ਕਲਾਇੰਟਸ ਆ ਪਿਛਲੇ ਸਾਲ ਵੀ ਜਿਹੜੇ ਇੰਟਰਵਿਊ ਆ ਗਈ ਹੈ ਉਹਦੇ ਬਾਅਦ ਕੋਚਿੰਗ ਦੇ ਕੇ ਗਏ, ਤੇ ਆਈ ਥਿੰਕ ਜਸਟ ਓਨਲੀ ਵਨ ਪਰਸਨ ਜਿਹੜਾ ਵੀਜ਼ਾ ਲੱਗਾ, ਕਾਫੀ ਸੁਖਮਨ ਮੇਰੇ ਖਿਆਲ ਇੱਕ ਬੰਦੇ ਦਾ ਵੀਜ਼ਾ ਲੱਗਿਆ, ਬਾਕੀ ਸਾਰੇ ਦੇ ਵੀਜ਼ਾ ਲੱਗੇ ਜਿਹੜੇ ਕੋਚਿੰਗ ਕਰਕੇ ਗਏ ਆ ਇੰਟਰਵਿਊ ਦੀ। ਹਾਂਜੀ ਸਰ, ਦੋ ਕੇਸ ਸੀ, ਦੋ ਕੇਸ ਦੇ ਵਿੱਚ ਵੀਜ਼ਾ ਰਿਫਿਊਜ਼ ਹੋਏ ਸੀ, ਅਦਰਵਾਈਜ਼ ਜਿਹੜੇ ਆ ਮੋਸਟਲੀ ਸਾਰੇ ਵੀਜ਼ਾ, ਬਟ ਉਹਦੇ 'ਚ ਵੀ ਕੋਈ ਕਲਾਇੰਟ ਵੱਲੋਂ ਜਾਂ ਐਪਲੀਕੈਂਟ ਵੱਲੋਂ ਕੋਈ ਵੀ ਕਮੀ ਨਹੀਂ ਸੀ ਰਹੀ, ਉਹ ਇੱਕੋ ਵੀਜ਼ਾ ਆਫੀਸਰ ਨੇ ਉਹ ਦੋ ਵੀਜ਼ਾ ਜਿਹੜੇ ਆ ਉਹ ਰਿਫਿਊਜ਼ ਕੀਤੇ ਆ, ਔਰ ਉਹ ਵੀ ਬਣਦੇ ਨਹੀਂ ਸੀ, ਜੇ ਉਹ ਫੈਡਰਲ ਕੋਰਟ ਜਾਂਦੇ ਤੇ ਉਹਨਾਂ ਦਾ ਸ਼ਾਇਦ ਬਣ ਸਕਦਾ ਸੀ, ਬਟ ਉਹ ਫੈਡਰਲ ਕੋਰਟ ਨਹੀਂ ਗਏ। ਚਲੋ ਬਾਕੀ ਹੋਰ ਕੋਈ ਸਵਾਲ ਤੇ ਨਹੀਂ ਬੰਦਾ, ਤੁਸੀਂ ਮੇਰੇ ਤੋਂ ਕੋਈ ਸਵਾਲ ਅਗਰ ਪੁੱਛਣਾ ਹੈ ਆਪਣੇ ਕੇਸ ਦੇ ਬਾਰੇ ਤੇ ਪਲੀਜ਼। ਸੋ ਆਪਾਂ ਸੋ ਕੋਈ ਫਰ ਆਪਾਂ ਉਹਨਾਂ ਨੂੰ ਫਿਰ ਅਪਡੇਟ ਕਰਨਾ ਹੈ, ਸੋ ਆਈ ਐਮ ਗੋਇੰਗ ਟੂ ਜਸਟ ਸੈਂਡ ਸਮ ਡਾਕੂਮੈਂਟਸ ਟੂ ਦੈਮ, ਆਈ ਜਸਟ ਵਾਂਟ ਟੂ ਸ਼ੋਅ ਯੂ। ਦੇਖੋ ਤੁਹਾਡੇ ਕੋਲ ਇੱਕ ਡਾਕੂਮੈਂਟ ਵੀ ਆਇਆ, ਉਹਨਾਂ ਤੋਂ ਕੋਲ ਮੈਸੇਜ ਵੀ ਆਇਆ, ਦੇਖੋ ਸ਼ਾਇਦ ਨਜ਼ਰ ਆ ਰਿਹਾ ਸਕਰੀਨ ਤੇ।
Amnender's visa approved. Amnender finally approved visa. After 3 years. मेरे ख्याल है कट गया फोन शायद उधर, या हाँ जी सिर्फ लाइन कट हो गई उन्होंने, लाइन लाइन कट हो गई. चलो दिस इज क्वाइट अ सक्सेसफुल केस. यू नो मैं एक्चुअली बना स्टॉप करने स्क्रीन हो देख लो शायद अगर मिल जाए कॉल, अगर देख लो शायद. आई डोंट नो इफ यू कैन डू इट राइट नाउ नॉट. एक मिनट फिर मैं ऐड करके देख. हां नहीं वो लाइन दे बीच ही ने, उनकी फोटो नहीं आ रही, आवाज आ रही है. मेरे ख्याल लाइन ही कट गई शायद पूरी. चलो एक्साइटेड होके शायद एक्साइटेड होके कट गई है. पर मैम तुसी अपनी तानू मेरी आवाज आ रही है, मैंने कॉल कर रहे सर बीच. कॉल आ रही? हां जी मैंने कॉल कर रहे बीच वो स्काइप ते, शायद वो लाइन दे विच भी. थैंक यू सर, आई वाज इमोशनल, आई एम सॉरी अबाउट दैट. लाइक मैं वो भी नहीं सी, मैंने कुछ भी नहीं सी आज तो. मैंने बस आए सीगे, मैं जिन्नी बारी सुने आके रिफ्यूजल्स बारे सुने आते, आज भी पता नहीं की होया. मैं सवेर दी वीरे नु कही जानी, वीरे तुसी बस मेरी गल ना कराओ, कोई डॉक्यूमेंट्स चाहिदा तो दस दो. या फोटो चली गई वरिंदर? हाँ जी, ओ मेरे हस्बैंड दा, मैं उन्हां नूं रात दा क्या सीगा वी सर ने गल करनी आ, पता नहीं की करनी आ, एंड ओ वी रात सुत्ते नहीं सारी, पता नहीं सर. जोड़ दो अगर जो अगर पॉसिबिलिटी अगर है स्काइप ते, अगर जोड़ना है तो ओदी भी शक्ल देख ली ओदा. दिस इज द एक्साइटमेंट दैट वी लुक फॉरवर्ड टू. हां जी एक मिनट, अगर जो पॉसिबिलिटी है तो जोड़ दो. एक मिनट सर. ਮੈਨੂੰ ਨਹੀਂ ਲੱਗਦਾ ਉਹ ਕਾਲ ਤੇ ਆਉਣਗੇ, ਕਿਉਂਕਿ ਇੱਕ ਸਾਲ ਹੋ ਗਿਆ ਇਹਨਾਂ ਦਾ, ਤਕਰੀਬਨ ਇੱਕ ਸਾਲ ਤੋਂ ਉੱਪਰ ਹੋ ਗਿਆ ਅੱਜ ਤੱਕ ਸਰ ਮੇਰੀ ਉਹਨਾਂ ਨਾਲ ਗੱਲ ਨਹੀਂ ਹੋਈ. ਨਹੀਂ ਤੇ ਲੋਕ ਤੰਗ ਬਹੁਤ ਕਰਦੇ ਕਿ ਉਧਰੋਂ ਵੀ ਕਾਲ, ਇਧਰੋਂ ਵੀ ਵਾਈਫ ਵੀ, ਬਟ ਉਹਨਾਂ ਨੇ ਕਦੀ ਮਤਲਬ ਮੈਨੂੰ ਕਾਲ ਅੱਜ ਤੱਕ ਨਹੀਂ, ਮੇਰੀ ਗੱਲ ਹੀ ਨਹੀਂ ਹੋਈ. ਜੋ ਵੀ ਡਾਕੂਮੈਂਟਸ ਪ੍ਰੋਵਾਈਡ ਕੀਤੇ ਇਹਨਾਂ ਨੇ ਕੀਤੇ. ਬਸ ਉਹਦਾ ਦਾਣਾ ਪਾਣੀ ਸ਼ੁਰੂ ਹੋ ਗਿਆ ਕੈਨੇਡਾ ਦਾ, ਤੇ ਅਗਰ ਜੇ ਕਾਲ ਅਗਰ ਜੇ ਆ ਜਾਏਗਾ ਤਾਂ ਫਾਈਨ, ਅਗਰ ਨਹੀਂ ਤੇ ਦੈਟਸ ਓਕੇ. ਇੱਕ ਮਿੰਟ ਸਰ, ਮੈਂ ਦੇਖ ਲਿਆ. For sure, this is a classic case. Suddenly, बहुत ही एक strong case है. मैं कई बार सोचता कि जब मैं इस काम तो retirement लियांगा या कुछ यादगार case रहेंगे जिरे, this is one of those cases. कि भाई after 7 times जो visa refuse हुआ है, चलिए मैं कट गया. चलो इस तरह कॉल नहीं लगनी, वो कॉल कट हो जानी हर बारी जब भी. चलो इट्स ओके, इट्स ओके रविंदर, रहने दे, इट्स ओके, कोई इट्स ओके, लाइक वो मैंने कही जान दिया तो सी, लाइक तू झूठ बोल दिया, यकीन नहीं आन दिया, यकीन नहीं आ रहा. देखो जेड़ा जेड़ा इंसान चार, अब सॉरी 7 times, लाइक 8वीं बार भी जा लगता, 8वीं बार. सो उन्होंने भी या शायद मायूसी हो गई होगी, पता नहीं, शायद वीजा मेरा लगना पॉसिबल ही नहीं है. अच्छा दूसरा मैं मैं सोचता क्योंकि फादर है, उन्हें अपने बच्चे को कभी देखा भी नहीं आज तक. नहीं लाइक नहीं देखा, जस्ट ऑन द स्क्रीन पॉसिबिलिटी या समथिंग. मैं सोचता कि उन्होंने देखो बच्चे की किस्मत है या फादर के जो संजोग है वो कैरी घड़ी होएगी कि किस तरह तुम आपस से मिलोगे देखोगे. मतलब दिस इज you know, this is exactly अपना ये काम क्यों कर रहे हैं. ठीक है पैसा सारे कमा रहे हैं, ठीक है, पर
ਫੋਰ ਮੈਨੀ ਰੀਜ਼ਨਸ ਇਹ ਯਾਦਗਾਰ ਕੇਸ ਹੈ ਸਭ ਤੋਂ ਪਹਿਲੇ ਹੀ ਫਾਈਲ ਅਸੀਂ ਲਾਈ ਸੀ ਨਵੰਬਰ ਮੇਰੇ ਖਿਆਲ ਪਹਿਲੀ ਤਰੀਕ ਨੂੰ 2019 ਨੂੰ ਹਾਂਜੀ ਤੇ ਉਹ ਵੀ ਰਿਫਿਊਜ਼ ਹੋ ਗਈ ਮੇਰੇ ਖਿਆਲ ਦੋ ਹਫ਼ਤੇ ਬਾਅਦ ਰਿਫਿਊਜ਼ ਹੋ ਗਈ ਤੇ ਫਿਰ ਉਹ ਜਿਹੜੇ ਇੱਕ ਪ੍ਰੈਗਨੈਂਸੀ ਦੇ ਬਾਰੇ ਮੈਨੂੰ ਪਤਾ ਲੱਗਿਆ ਸ਼ਾਇਦ ਤੁਸੀਂ ਦੱਸਿਆ ਕਿ ਪ੍ਰੈਗਨੈਂਸੀ ਹੈ ਅਤੇ ਫਿਰ ਪ੍ਰੈਗਨੈਂਸੀ 'ਤੇ ਮੈਂ ਕਾਫੀ ਰਿਸਰਚ ਕਰਕੇ ਇੱਕ ਉਹਨਾਂ ਨੂੰ ਚਿੱਠੀ ਵੀ ਲਿਖੀ ਸੀ ਅਤੇ ਉਦੋਂ ਮੈਂ ਚਿੱਠੀ ਦਾ ਮੈਂ ਤੁਹਾਨੂੰ ਇੱਕ ਸੈਂਪਲ ਦਿਖਾ ਦਿਆਂ ਸ਼ਾਇਦ ਆਈ ਡੋਨਟ ਨੋ ਇਫ ਯੂ ਕੈਨ ਸੀ ਇਟ ਅਤੇ ਉਹਨਾਂ ਨੂੰ ਮੈਂ ਇੱਕ ਨਿਊ ਦਿੱਲੀ ਹਾਈ ਕਮਿਸ਼ਨ ਨੂੰ ਚਿੱਠੀ ਵੀ ਲਿਖੀ ਸੀ ਕਿ ਵੀ ਇਹ ਪ੍ਰੈਗਨੈਂਸੀ ਦਾ ਕੁਛ ਜੋ ਕੇਸ ਲਾਅ ਹੈ ਉਹਦੇ ਵਿੱਚ ਕਈ ਕੇਸਿਸ ਹੈ ਪਾਸ ਹੋ ਗਏ ਪਰ ਇਟਸ ਨੋਟ ਅ ਗਰੰਟੀ ਅਫਕੋਰਸ ਇਹ ਚਿੱਠੀ ਵੀ ਲਿਖੀ ਸੀ ਮੈਂ ਕਾਫੀ ਜਿਹੜੇ ਡਿਸੀਜਨਸ ਮੈਂ ਸ਼ੋਅ ਕੀਤੇ ਸੀ ਉਹਨਾਂ ਨੂੰ ਇੱਕ ਔਜਲਾ ਕੇਸ ਹੈ ਔਜਲਾ ਕੇਸ ਵਿੱਚ ਜਿਹੜਾ 2007 ਵਿੱਚ ਉਹਨਾਂ ਨੇ ਦੱਸਿਆ ਸੀ ਕਿ ਵੀ ਕਿ ਹਾਂ ਵੀ ਇਹ ਰੀਜ਼ਨੇਬਲ ਇੱਕ ਪਰੂਫ ਹੈ ਕਿ ਵੀ ਜੈਨੂਇਨ ਰਿਲੇਸ਼ਨਸ਼ਿਪ ਹੈ ਇੱਕ ਹੋਰ ਆਪੋਜ਼ਿਟ ਹੈ ਜਿਹੜਾ ਜਿਹੜਾ ਗਿਲ ਕੇਸ ਹੈ ਜਿਹਦੇ ਵਿੱਚ ਵੀ ਉਹਨਾਂ ਨੇ ਕਿਹਾ ਸੀ ਕਿ ਵੀ ਹਾਂ ਬੱਚਾ ਅਗਰ ਹੋ ਗਿਆ ਦੈਟ ਮੀਨਸ ਇਟ ਇਜ਼ ਮੋਰ ਔਰ ਲੈਸ ਜੈਨੂਇਨ ਰਿਲੇਸ਼ਨਸ਼ਿਪ ਲੇਕਿਨ ਇੱਕ ਦੂਸਰਾ ਕੇਸ ਹੋਰ ਹੈ ਜਿਸ ਤਰ੍ਹਾਂ ਵਿੱਚ ਆਈ ਵਿਲ ਸ਼ੋਅ ਯੂ ਔਨ ਦ ਵੈਬਸਾਈਟ ਆਈ ਡੋਨਟ ਨੋ ਇਫ ਯੂ ਆਰ ਇੰਟਰਸਟਿਡ ਟੂ ਸੀ ਦਾ ਨਾਮ ਹੈ ਦਿਸ ਇਜ਼ ਵਾਟ ਇਜ਼ ਇਸ ਕਲੇਰ ਕੇਸ ਹੈ ਕਲੇਰ ਕੇਸ ਵੀ ਇਹਨਾਂ ਨੇ ਰੈਫਰ ਕੀਤਾ ਸੀ ਕਿ ਬੱਚੇ ਦਾ ਆਪਾਂ ਕਿੱਦਾਂ ਡਿਸਾਈਡ ਕਰੀਏ ਸੋ ਚਾਰ ਕੇਸਿਸ ਮੈਂ ਦੱਸੇ ਸੀ ਉਹਨਾਂ ਨੂੰ ਸੋਰੀ ਇਸ ਇਜ਼ ਕਾਲ ਇਸ਼ਰਾਕ ਔਸ਼ੁਰਫ ਇਹ ਪਤਾ ਨਹੀਂ ਸ਼ਾਇਦ ਯੂਰਪ ਦੀ ਸੀ ਜਾਂ ਸਮਥਿੰਗ ਸੋ ਇਹ ਵੀ ਜਾ ਕੇ ਉਹਨਾਂ ਨੇ ਦੇਖਿਆ ਕਿ ਵੀ ਇਹ ਕਰਨਾ ਨਹੀਂ ਕਰਨਾ ਲੇਕਿਨ ਨਿਊ ਦਿੱਲੀ ਹਾਈ ਕਮਿਸ਼ਨ ਨੇ ਬਸ ਉਸੇ ਪੁਰਾਣੇ ਲਕੀਰ ਨੂੰ ਲੈ ਕੇ ਉਹ ਪੜ੍ਹ ਕੇ ਬਹਿ ਗਏ ਕਿ ਵੀ ਨਹੀਂ ਜੀ ਐਟ ਦ ਟਾਈਮ ਆਫ ਜੋ ਵੀ ਪੁਰਾਣੇ ਜੋ ਸਰਕਮਸਟਾਂਸਿਸ ਹੈ ਉਹਦੇ ਕਰਕੇ ਅਸੀਂ ਮੰਨਦੇ ਨਹੀਂ ਜੈਨੂਇਨ ਮੈਰਿਜ ਮਤਲਬ ਕਿ ਬੱਚਾ ਹੋ ਜਾਂ ਨਾ ਹੋ ਇਸ ਚੀਜ਼ ਨੂੰ ਜੈਨੂਇਨ ਮੈਰਿਜ ਨਹੀਂ ਮੰਨਦੇ ਸੋ ਅਲਟੀਮੇਟਲੀ ਫਿਰ ਦਸੰਬਰ 7 ਨੂੰ ਦੁਬਾਰਾ ਅਪਲਾਈ ਕੀਤਾ ਮੈਂ ਲਿਖੀ ਹੋਈ ਹੈ ਤੁਹਾਡੀ ਸਾਰੀ ਕੇਸ ਹਿਸਟਰੀ ਐਕਚੁਅਲੀ ਲੈਟ ਮੀ ਜਸਟ ਲੁੱਕ ਐਟ ਮਾਈ ਡਾਇਰੀ ਐਕਚੁਅਲੀ ਜਿਹੜਾ ਦੋ ਵਾਰ ਕੇਸ ਸੀ ਜਿਹੜਾ ਕਿਉਂਕਿ ਉਹ ਇਸੇ ਚੱਕਰ 'ਚ ਰਿਫਿਊਜ਼ ਹੋਇਆ ਜਦੋਂ ਜ਼ਿਆਦਾ ਜਦੋਂ ਲਾਸਟ ਈਅਰ ਨਵੰਬਰ ਦਸੰਬਰ ਦੇ ਵਿੱਚ ਸਭ ਦੇ ਵੀਜ਼ੇ ਮਤਲਬ ਰਿਫਿਊਜ਼ ਹੋਏ ਸੀ ਤੁਹਾਨੂੰ ਪਤਾ ਹੀ ਆ ਉਸ ਟਾਈਮ ਜੀ ਜੀ ਉਹ ਸਾਰਾ ਮੌਸਮ ਹੀ ਚੱਲ ਰਿਹਾ ਸੀ ਰਿਫਿਊਜ਼ਲ ਦਾ ਸਰ ਉਦੋਂ ਜਿਹੜੀ ਆਪਾਂ ਸੈਕਿੰਡ ਟਾਈਮ ਥੋੜਾ ਜਿਹਾ ਇਮੋਸ਼ਨਲ ਹੋ ਗਏ ਕਿ ਚਲੋ ਪ੍ਰੈਗਨੈਂਸੀ ਕਰਕੇ ਜਿਹੜਾ ਵਾ ਆਪਾਂ ਫਾਈਲ ਸਬਮਿਟ ਕਰ ਲਈ ਅਦਰਵਾਈਜ਼ ਫਾਈਲ ਦੇ ਵਿੱਚ ਨਵਾਂ ਕੁਝ ਨਹੀਂ ਸੀ ਸਿਰਫ ਆਪਾਂ ਉਹ ਕੁਝ ਜਜਮੈਂਟ ਜਿਹੜੀਆਂ ਸੀ ਉਹ ਅਟੈਚ ਕੀਤੀਆਂ ਸੀ ਉਹਦੀਆਂ ਫੈਡਰਲ ਕੋਰਟ ਦੀਆਂ ਜਿਹੜੀਆਂ ਫੇਲ ਗਈਆਂ ਸੀ ਪ੍ਰੈਗਨੈਂਸੀ ਦੇ ਕਰਕੇ ਤੇ ਬਟ ਫਿਰ ਇਹਨਾਂ ਦਾ ਉਸ ਮੇਰੇ ਖਿਆਲ ਉਹ ਵੀ ਦਸੰਬਰ ਜਾਂ ਜਨਵਰੀ ਜਾਂ ਦਸੰਬਰ 'ਚ ਹੀ ਰਿਫਿਊਜ਼ ਹੋ ਗਿਆ ਸੀ ਉਸ ਤੋਂ ਬਾਅਦ 'ਚ ਫਿਰ ਇਹਨਾਂ ਦੇ ਮਤਲਬ ਇਹਨਾਂ ਨੇ ਮੈਮ ਨੇ ਵੀ ਕਿਹਾ ਇਹਨਾਂ ਨੇ ਵੀ ਤੇ ਇਹਨਾਂ ਦੇ ਚਾਚਾ ਜੀ ਵੀ ਕਹਿੰਦੇ ਵੀ ਇੱਕ ਵਾਰੀ ਵਿਜ਼ਟਰ ਅਪਲਾਈ ਕਰ ਦਿਓ ਵੀ ਅਸੀਂ ਚਾਹੁੰਦੇ ਹਾਂ ਸਾਡੇ ਲਈ ਵਿਜ਼ਟਰ ਕਰ ਦਿਓ ਆਪਾਂ ਮਨਾ ਕੀਤਾ ਸੀ ਕਿਉਂਕਿ ਵਿਜ਼ਟਰ ਦੇ ਵਿੱਚ ਜੇ ਉਹ ਓਪਨ ਵਰਕ ਪਰਮਿਟ ਨਹੀਂ ਦੇ ਰਹੇ ਤੇ ਵਿਜ਼ਟਰ ਤਾਂ ਦੇਣ ਦਾ ਕੋਈ ਸਵਾਲ ਹੀ ਨਹੀਂ ਉੱਠਦਾ ਤੇ ਉਹ ਵੀ 10 ਦਿਨ ਬਾਅਦ ਰਿਫਿਊਜ਼ ਹੋ ਗਿਆ ਸੀ ਫਿਰ ਫਿਰ ਬੇਬੀ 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 ਬੋਰਨ ਹੋਇਆ ਮੇਰੇ ਖਿਆਲ ਕਿ ਆਫਟਰ ਦੋ ਹਫ਼ਤੇ ਬਾਅਦ ਜਿਹੜੀ ਪਹਿਲੀ ਐਪਲੀਕੇਸ਼ਨ ਕਰੀ ਜਨਵਰੀ 10 ਨੂੰ ਐਪਲੀਕੇਸ਼ਨ 29 ਜਨਵਰੀ ਨੂੰ ਬੇਬੀ ਬੋਰਨ ਹੋਇਆ ਇਸ ਤੋਂ ਪਹਿਲਾਂ ਤੁਸੀਂ ਯਾਦ ਯਾਦ ਕਰੋ ਮੇਰੇ ਖਿਆਲ ਕਿ ਇਹਨਾਂ ਦੇ ਦਾਦਾ ਜੀ ਨੇ ਵੀ ਲਿਖ ਕੇ ਦਿੱਤਾ ਸੀ ਇੱਕ ਸਪੋਰਟ ਲੈਟਰ ਕਿ ਵੀ ਅਸੀਂ ਪੈਸੇ ਇਹਨਾਂ ਨੂੰ ਦੇ ਰਹੇ ਹਾਂ ਸਪੋਰਟ ਕਰਨ ਲਈ ਐਮਪੀ ਨੇ ਵੀ ਸਰ ਦਿੱਤਾ ਸੀ ਦੈਟਸ ਰਾਈਟ ਮੈਂਬਰ ਆਫ ਪਾਰਲੀਮੈਂਟ ਮੈਂਬਰ ਆਫ ਪਾਰਲੀਮੈਂਟ ਦਾ ਕੋਈ ਵੀਜ਼ਾ ਦੇ ਉੱਤੇ ਇਫੈਕਟ ਪੈਂਦਾ ਐਮਪੀ ਵੀ ਕੁਝ ਨਹੀਂ ਕਰ ਸਕਦਾ ਜੋ ਵੀਜ਼ਾ ਆਫੀਸਰ ਨੇ ਦੇਣਾ ਜਦੋਂ ਸੋ ਜਿਹੜਾ ਜਿਹੜਾ ਆ ਅਟੈਂਪਟ ਸੀ ਜਿਹੜਾ ਆਪਾਂ ਹੁਣ ਜਿਹਦੇ 'ਚ ਵੀਜ਼ਾ ਆਇਆ ਸ਼ਾਇਦ ਉਹ ਜੇ ਆਪਾਂ ਹੋਰ ਕੋਈ ਕਲਾਇੰਟ ਹੁੰਦਾ ਤੇ ਸ਼ਾਇਦ ਆਪਾਂ ਨਹੀਂ ਸੀ ਅਪਲਾਈ ਕਰਨਾ ਕਿਉਂਕਿ ਲਾਸਟ ਸਮੈਸਟਰ ਦੇ ਵਿੱਚ ਅਪਲਾਈ ਕਰਨਾ ਉਹ ਵੀ ਇੰਨੀਆਂ ਰਿਫਿਊਜ਼ਲ ਤੋਂ ਬਾਅਦ 'ਚ ਵੀਜ਼ਾ ਦੇ ਥੋੜ੍ਹਾ ਜਿਹਾ ਚਾਂਸ ਘੱਟ ਸੀ ਬਟ ਇਹਨਾਂ ਦੇ 'ਚ ਆਪਾਂ ਅਪਲਾਈ ਕਰਨ ਲਈ ਕਿਹਾ ਸੀ ਤੁਸੀਂ ਕਿਹਾ ਸੀ ਕਿ ਮੈਂ ਅਪਲਾਈ ਕਰਨਾ ਤੇ ਇਹਨਾਂ ਦੇ ਚਾਚਾ ਜੀ ਕਹਿੰਦੇ ਸੀ ਵੀ ਮੈਂ ਸੁਣਿਆ ਆ ਕਿ ਜੇ ਜ਼ਿਆਦਾ ਵਾਰ ਅਪਲਾਈ ਕਰੀਏ ਤੇ ਉਹ 5 ਸਾਲ ਦਾ ਬੈਨ ਲਾ ਦਿੰਦੇ ਆ ਤੇ ਸ਼ਾਇਦ ਇਹ ਤੁਸੀਂ ਕਿਹਾ ਸੀ ਕਿ ਉਹ ਬੈਨ ਦੀ ਜਿਹੜੀ ਰਿਸਪੋਂਸੀਬਿਲਿਟੀ ਉਹ ਮੇਰੀ ਆ ਵੀ ਬੈਨ ਨਹੀਂ ਲੱਗਦਾ ਮੈਨੂੰ ਇੱਕ ਵਾਰ ਅਪਲਾਈ ਕਰ ਲੈਣ ਦਿਓ ਉਸ ਤੋਂ ਬਾਅਦ 'ਚ ਕੋਵਿਡ ਆ ਗਿਆ ਆਸ ਮੈਨੂੰ ਵੀ ਕੋਈ ਨਹੀਂ ਸੀ ਕਿ ਵੀਜ਼ਾ ਆ ਜੂ ਕਿਉਂਕਿ ਕੋਵਿਡ ਤੋਂ ਬਾਅਦ 'ਚ ਪਰ ਸਰ ਇੱਕ ਗੱਲ ਆ ਮਤਲਬ ਮੈਨੂੰ ਜਿਹੜੀ ਹਾਂਜੀ ਇੱਕ ਮਿੰਟ ਹਾਂਜੀ ਆ ਗਏ ਹੈਲੋ ਰੈਫਰੈਂਸ ਮਿਲਿਆ ਸੀ ਵੈਨਕੂਵਰ ਤੋਂ ਸ਼ਾਇਦ ਕਿਸੇ ਦਾ ਸ਼ੁਭ ਕੜੀ ਆ ਗਈ ਹੈ ਮੈਂ ਬਹੁਤ ਬਹੁਤ ਤੁਹਾਡਾ ਥੈਂਕ ਯੂ ਕਰਦਾ ਤੁਹਾਡਾ ਤੇ ਕੁੜੀ ਦਾ ਵੀ ਕਿ ਤੁਸੀਂ ਹੌਸਲਾ ਨਹੀਂ ਛੱਡਿਆ ਤੁਸੀਂ patience is a long term ਤੁਹਾਡੀ ਜਿਹੜੀ patience ਹੈ ਕਈ ਵਾਰ ਲੋਕ ਮਾਯੂਸ ਹੋ ਜਾਂਦੇ ਡਿਪਰੈਸ ਹੋ ਜਾਂਦੇ ਕਿ ਨਹੀਂ ਜੀ ਮੇਰਾ ਕੰਮ ਨਹੀਂ ਬਣਨਾ ਜੀ ਮੈਂ ਕੀ ਕਰਾਂ ਫਲਾਨਾ ਜੀ ਹੈ ਤੇ ਫਿਰ ਉਹ
ਵਿਦਡਰਾ ਕਰ ਲੈਂਦੇ। ਮੇਰੇ ਕੋਲ ਇੱਕ ਕੇਸ ਪਹਿਲਾਂ ਵੀ ਆਇਆ ਸੀ ਮੋਰ ਔਰ ਲੈਸ ਇਸ ਤਰ੍ਹਾਂ ਦਾ, ਤੇ ਉਹ ਵਿੱਚ ਉਹਨਾਂ ਨੇ ਆਫਟਰ ਕਰੀਬ 1 ਸਾਲ 1.5 ਸਾਲ ਬਾਅਦ ਉਹ ਫਿਰ ਉਹ ਸ਼ਾਇਦ ਉਹਨੂੰ ਲੱਗਦਾ ਕਿ ਵੀ ਹੋ ਨਹੀਂ ਰਿਹਾ ਤੇ ਫਿਰ ਵਿਦਡਰਾ ਕਰ। ਮੈਂ ਇਹਨਾਂ ਨੂੰ ਕਈ ਵਾਰ ਕਹਿੰਦਾ ਵਿਦਡਰਾ ਨਾ ਕਰੋ, ਜੇ ਤੁਹਾਡੀ ਜਿਹੜੀ ਬਾਂਹ ਫੜੀ ਹੈ ਤੇ ਲੈਟ ਮੀ ਕੰਟੀਨਿਊ, ਮਤਲਬ ਇਹਨੂੰ ਕੰਟੀਨਿਊ ਕਰਨ ਦਿਓ, ਹੋਏਗਾ ਕੰਮ। ਲੇਕਿਨ ਆਈ ਅਪਰੀਸ਼ੀਏਟ ਕਿ ਤੁਸੀਂ ਕੌਨਫੀਡੈਂਸ ਰੱਖਿਆ। ਸੋ ਤੇ ਤੁਹਾਨੂੰ ਵੀ ਦਿਖਾ ਦਿੰਦੇ, ਲੈਟਰ ਆਇਆ ਹੈ ਉਹਦੇ ਨਾਮ ਤੁਹਾਨੂੰ ਦਿਖਾ ਦਿੰਦੇ, ਦਰਸ਼ਨ ਤੁਸੀਂ ਵੀ ਕਰ ਲਓ। ਤੇ ਅੱਜ ਹੀ ਹੈ, 2 ਤਰੀਕ ਹੈ, ਤੇ ਅੱਜ ਹੀ 2 ਤਰੀਕ ਨੂੰ ਚਿੱਠੀ ਆ ਗਈ ਕਿ ਬਈ ਤੁਸੀਂ ਆਪਣਾ ਪਾਸਪੋਰਟ ਜਮ੍ਹਾਂ ਕਰ ਦਿਓ। ਸੋ ਇਹਦਾ ਮਤਲਬ ਹੈ ਕਿ ਉਹਦਾ ਫਿਰ ਕੈਲਗਰੀ ਦੀ ਫਲਾਈਟ ਹੁਣ ਬਸ ਟਾਈਮ ਆ ਗਿਆ ਕਰਨਾ। ਦੇਖੋ ਸ਼ਾਇਦ ਨਜ਼ਰ ਆ ਰਿਹਾ ਤੁਹਾਨੂੰ ਸਕਰੀਨ ਤੇ? ਹਾਂਜੀ ਬਿਲਕੁਲ। ਅਮਰਿੰਦਰ ਸਿੰਘ ਲਿਖ ਲਿਆ ਤੇ ਪੂਰਾ ਨਾਮ ਮੈਂ ਥੋੜਾ ਬਲੈਕ ਆਊਟ ਕਰਦਾ, ਮੈਂ ਕਿਹਾ ਪ੍ਰਾਈਵੇਸੀ ਨਾ ਕਿਸੇ ਨੂੰ ਹੋ ਜਾਏ, ਤੇ ਬਾਕੀ ਐਪਲੀਕੇਸ਼ਨ ਨੰਬਰ ਯੂਸੇਜ ਨੰਬਰ ਵੀ ਮੈਂ ਮਤਲਬ ਥੋੜਾ ਜਿਹਾ ਬਲੌਕ ਕਰਤਾ। ਪਰ ਇਹ ਲੈਟਰ ਤੁਹਾਡੇ ਫੈਮਿਲੀ ਦਾ ਹੀ ਹੈ ਤੇ ਅਮਰਿੰਦਰ ਦਾ ਹੀ ਹੈ, ਤੇ ਇੱਕ ਯੈਲੋ ਵਿੱਚ ਨਿਸ਼ਾਨ ਲਾਇਆ ਹੋਇਆ ਵੀ ਰਿਕੁਆਇਰ ਯੋਰ ਪਾਸਪੋਰਟ ਟੂ ਫਾਈਨਲਾਈਜ਼, ਮਤਲਬ ਕਿ ਪਾਸਪੋਰਟ ਜਮ੍ਹਾਂ ਕਰੋ ਤੇ ਵੀਜ਼ਾ ਸਟੈਂਪ ਕਰਕੇ ਆਪਣੀ ਫਲਾਈਟ ਲਓ। ਇਹ ਚਾਹੇ ਕਿ ਉਹਨੇ ਕਹਿੰਦੇ ਪ੍ਰੋਸੈਸਿੰਗ ਯੋਰ ਐਪਲੀਕੇਸ਼ਨ ਐਂਡ ਤੇ ਭਾਜੀ ਜਦੋਂ ਵੀਜ਼ਾ ਸਟੈਂਪ ਹੁੰਦਾ ਹੈ ਨਾ ਉਹ ਉਦੋਂ ਤੱਕ ਇਹ ਪ੍ਰੋਸੈਸਿੰਗ 'ਚ ਹੀ ਰਹਿੰਦਾ ਆ, ਜਦੋਂ ਤੁਹਾਡਾ ਜਿਹੜੀ ਤੁਹਾਡੀ ਫਾਈਲ ਕੰਪਲੀਟ ਹੋਣੀ ਆ ਉਦੋਂ ਹੋਣੀ ਜਦੋਂ ਤੁਹਾਡਾ ਵੀਜ਼ਾ ਸਟੈਂਪ ਹੋ ਗਿਆ ਤੇ ਅਪਰੂਵਲ ਲੈਟਰ ਆ ਗਈ। ਠੀਕ ਹਾਂਜੀ। ਪ੍ਰੋਸੈਸਿੰਗ ਦਾ ਮਤਲਬ ਇਹ ਕਿ ਹਾਲੀ ਤੇ ਵੀਜ਼ਾ ਇਸ਼ੂ ਹੋਣਾ ਹੈ ਨਾ, ਵੀਜ਼ਾ ਮਤਲਬ ਕਿ ਇਹ ਲੈਟਰ ਤਾਂ ਇਸ਼ੂ ਕਰਦੇ ਹਾਂ ਕਿ ਉਹਨਾਂ ਨੇ ਫੈਸਲਾ ਡਿਸੀਜਨ ਲੈ ਲਿਆ, ਆਪਣੇ ਸਿਸਟਮ ਵਿੱਚ ਆ ਜਾਂਦਾ ਹੈ। ਬਾਕੀ ਕਹੋ ਤੁਹਾਨੂੰ ਮੈਂ ਆਪਣੇ ਕਿਉਂਕਿ ਔਨਲਾਈਨ ਮੈਂ ਤੁਹਾਨੂੰ ਦਿਖਾ ਵੀ ਸਕਦਾ, ਲੇਕਿਨ ਉਸ ਵਿੱਚ ਕਾਫੀ ਪ੍ਰਾਈਵੇਟ ਇਨਫੋਰਮੇਸ਼ਨ ਰਿਵੀਲ ਹੋ ਜਾਏਗੀ, ਸੋ ਮੈਂ ਨਹੀਂ ਚਾਹੁੰਦਾ ਕਿ ਯੂ ਨੋ ਐਨੀਬਡੀ ਵਿਦ ਨੋ। ਪਰ ਤੁਸੀਂ ਯਕੀਨ ਮੰਨੋ ਕਿ ਬਈ ਵੀਜ਼ਾ ਉਹਦਾ ਲੱਗ ਗਿਆ ਹੈ। ਸੋ ਹੁਣ ਜਿੱਥੇ ਵੀ ਉਹ ਹੁਣ ਹੈ ਇਸ ਵਕਤ, ਮਤਲਬ ਕਿ ਆਪਣਾ ਯੂ ਨੋ ਹੀ ਸ਼ੁਡ ਗੈਟ ਰੈਡੀ। ਸੋ ਜਿਸ ਤਰ੍ਹਾਂ ਵੀ VFS ਦਾ ਅਪੁਆਇੰਟਮੈਂਟ ਵਾਲਾ ਜੋ ਵੀ ਕੁਛ ਹੈ ਲੈ ਕੇ ਜਮ੍ਹਾਂ ਕਰਕੇ ਜਿਸ ਤਰ੍ਹਾਂ ਵੀ ਹੈ ਉਹ ਕਰਕੇ ਆਪਣਾ ਆਈ ਥਿੰਕ ਹੀ ਸ਼ੁਡ ਬੀ ਹੇਅਰ ਵਿਦਿਨ ਫਿਊ ਵੀਕਸ, ਵਿਦਿਨ 2-3 ਵੀਕਸ ਵਿੱਚ ਉਹਦੀ ਮਤਲਬ ਆਉਣ ਦਾ ਪੱਕਾ ਹੈ। ਓ ਠੀਕ ਹੈ ਜੀ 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 ਜੀ। ਸੋ ਕੁਛ ਕੁਛ ਹੈ ਮੇਰੇ ਲਈ, ਕੁਛ ਅਗਰ ਕੁਛ ਕਹਿਣਾ ਚਾਹੋ ਤੇ ਕਹਿ ਸਕਦੇ ਹੋ, ਬਾਕੀ ਨਹੀਂ ਮੈਂ ਤਾਂ ਭਾਜੀ ਹੋਰ ਤਾਂ ਕੀ ਕਹਿਣਾ ਜੀ। ਹਾਂਜੀ ਸਰ ਜੀ, ਥੈਂਕ ਯੂ। ਤੇ ਦੇਖੋ ਪਹਿਲੀ ਗੱਲ ਹੈ ਕਿ ਇਹ ਸਾਰਾ ਥੋੜ੍ਹਾ ਜਿਹਾ ਲਿਖਿਆ ਹੁੰਦਾ ਕੰਮ, ਇਹ ਕਿਸ ਤਰ੍ਹਾਂ ਹੋਣਾ, ਕਿਸ ਤਰ੍ਹਾਂ ਚੱਲਣਾ, ਕਿਸ ਤਰ੍ਹਾਂ ਹੁੰਦਾ। ਆਪਾਂ ਤੇ ਥੋੜ੍ਹਾ ਜਿਹਾ ਇੱਕ ਡਰਾਮਾ ਕਰਦੇ ਹਾਂ ਕਿ ਵੀ ਅਸੀਂ ਫਾਈਲ ਕਰ ਲਈ, ਫਲਾਨਾ ਹੋ ਗਿਆ, ਨਹੀਂ ਹੈ ਇਹ, ਜਦ ਹੋਣਾ ਹੁੰਦਾ ਤਾਂ ਹੀ ਹੁੰਦਾ, ਨੰਬਰ 1। ਤੇ ਦੂਸਰਾ ਸੁਖਮਨ ਜਿਹੜੇ ਤੁਹਾਡੇ ਨਾਲ ਜੁੜੇ ਹੋਏ, ਇਹਨਾਂ ਦੀ ਮਿਹਨਤ ਹੈ ਕਿਉਂਕਿ 24/7 ਇਹ ਕੰਟੈਕਟ 'ਚ ਰਹਿੰਦੇ ਆ ਤੁਹਾਡੇ ਜਿਹੜੇ ਆਪਣਾ। ਇਸ ਗੱਲ 'ਚ ਸਰ ਮੈਨੂੰ ਨਾ ਤੁਸੀਂ ਲਿਓ, ਮੈਂ ਬਸ ਇੰਨਾ ਕਹਿਣਾ ਚਾਹੂੰਗਾ ਕਿ ਆਪਾਂ ਬੜੇ ਕਲਾਇੰਟਸ ਨਾਲ ਡੀਲ ਕੀਤਾ, ਵੀਜ਼ੇ ਆਏ ਸਭ ਦੇ, ਕਈਆਂ ਦੇ ਰਿਫਿਊਜ਼ ਵੀ ਹੋਏ, ਬਟ ਇਹ ਮੇਰੇ ਫੇਵਰਟ ਕਲਾਇੰਟ ਸੀ, ਇਸ ਕਰਕੇ ਵੀ ਇਹਨਾਂ ਦੀ ਪੇਸ਼ੈਂਸ। ਮੈਨੂੰ ਨਹੀਂ ਲੱਗਦਾ ਕੋਈ ਹੋਰ ਕਲਾਇੰਟ ਆਉਣ ਵਾਲੇ ਕੁਝ ਸਾਲਾਂ 'ਚ ਇਵੇਂ ਦਾ ਹੋਊਗਾ ਕਿ ਜਿਹੜਾ ਜਿਹਦੇ 'ਚ ਇੰਨੀ ਪੇਸ਼ੈਂਸ ਹੋਊਗੀ। ਜੇ ਦੱਸਿਆ ਜੀ ਤੁਹਾਡਾ ਵੀਜ਼ਾ ਰਿਫਿਊਜ਼ ਹੋ ਗਿਆ, ਉਹਨੂੰ ਬੜੀ ਧਿਆਨ ਨਾਲ ਗੱਲ ਨੂੰ ਸੁਣਿਆ ਉਹਨਾਂ ਨੇ, ਮੈਮ ਨੇ ਵੀ, ਮਤਲਬ ਤੁਹਾਨੂੰ ਉਹਨਾਂ ਦਾ ਜੇਰਾ ਵੀ ਉਹਨਾਂ ਨੇ ਇੰਨੀਆਂ ਰਿਫਿਊਜ਼ਲ ਜਰੀਆਂ ਵਾ ਕਿ ਹਰ ਵਾਰੀ ਸੁਣਨਾ ਕਿ ਜੀ ਰਿਫਿਊਜ਼, ਪਹਿਲਾਂ ਵੀ 4 ਵਾਰੀ ਰਿਫਿਊਜ਼ ਸੀ। ਬਟ ਮੋਸਟਲੀ ਕਲਾਇੰਟਸ ਕਹਿ ਦਿੰਦੇ ਆ ਕਿ ਅਸੀਂ ਇੰਨੀ ਫੀਸ, ਮਤਲਬ ਇੰਨੇ ਪੈਸੇ ਦਿੱਤੇ ਆ ਤੇ ਸ਼ਾਇਦ ਅਸੀਂ ਵੀਜ਼ਾ ਖਰੀਦ ਲਿਆ ਆ, ਬਟ ਇਸ ਤਰ੍ਹਾਂ ਨਹੀਂ ਹੁੰਦਾ। ਜਿਵੇਂ ਇਹਨਾਂ ਨੇ ਪੇਸ਼ੈਂਸ ਰੱਖੀ, ਬੜੇ ਧਿਆਨ ਨਾਲ ਸੁਣਿਆ, ਜਿਹੜਾ ਡਾਕੂਮੈਂਟ ਮੰਗਿਆ ਮਿਲਿਆ ਸਾਰਾ ਕੁਝ। ਮੈਂ ਤੁਹਾਨੂੰ ਅੱਜ ਤੱਕ ਮੈਂ ਦੱਸ ਦਿੰਦਾ ਕਿ ਲੋਕ ਕਿਵੇਂ ਹੁੰਦਾ ਕਿ ਇੱਧਰ ਵਾਈਫ ਕਾਲ ਕਰਕੇ ਮਾਰਨਿੰਗ ਗੱਲ ਕਰਦੀ ਆ, ਮੈਨੂੰ ਕੁਛ ਕੁਐਸਚਨ ਪੁੱਟ ਕਰਦੇ ਆ, ਮੈਂ ਉਹਨਾਂ ਦੇ ਆਨਸਰ ਦਿੰਦਾ ਆ। ਸ਼ਾਮ ਨੂੰ ਜਾਂ ਥੋੜੇ ਟਾਈਮ ਬਾਅਦ ਹਸਬੈਂਡ ਦਾ ਮੈਨੂੰ ਕਾਲ ਆ ਜਾਂਦੀ ਆ, ਸੇਮ ਕੁਐਸਚਨ ਪੁੱਛਦੇ ਆ, ਸੇਮ ਜੋ ਵਾਈਫ ਨੇ ਪੁੱਛੇ, ਵੈਰੀਫਾਈ ਕਰਨ ਲਈ ਕਿ ਮੈਨੂੰ ਮੇਰੀ ਵਾਈਫ ਨੂੰ ਕੀ ਆਨਸਰ ਦਿੱਤੇ ਗਏ ਤੇ ਮੈਨੂੰ ਕੀ ਆਨਸਰ। ਜੇ ਉਧਰੋਂ ਹਸਬੈਂਡ ਇਸ ਤਰ੍ਹਾਂ ਕੁਐਸਚਨ ਕਰਦੇ ਆ ਤੇ ਇਧਰੋਂ ਫਿਰ ਵਾਈਫ ਦੁਬਾਰਾ 4 ਘੰਟੇ ਬਾਅਦ ਕਾਲ ਕਰਦੀ ਉਹਨਾਂ ਕੁਐਸਚਨਸ ਨੂੰ ਵੈਰੀਫਾਈ ਕਰਨ ਲਈ। ਬਟ ਇਹਨਾਂ ਦੇ ਹਸਬੈਂਡ ਦੀ ਮੈਂ ਤੁਹਾਨੂੰ ਦੱਸਿਆ ਕਿ ਅੱਜ ਸਾਲ ਤੋਂ ਉੱਪਰ ਹੋ ਗਿਆ, ਅੱਜ ਤੱਕ ਮੇਰੇ ਨਾਲ ਉਹਨਾਂ ਦੀ ਗੱਲ ਨਹੀਂ ਹੋਈ, ਨਾ ਉਹਨਾਂ ਨੇ ਕਦੀ ਕਾਲ ਕੀਤੀ ਕਿ ਮੇਰਾ ਕੇਸ ਦਾ ਕੀ ਬਣਿਆ ਜਾਂ ਕਿਉਂ ਰਿਫਿਊਜ਼ ਹੋ ਰਿਹਾ। ਇਹ ਮੈਮ ਕਰਦੇ ਰਹੇ ਆ ਤੇ ਬੜੇ ਧਿਆਨ ਨਾਲ ਗੱਲ, ਕਦੀ ਵੀ ਉਹ ਜਿਵੇਂ ਬੰਦਾ ਕਈ ਵਾਰੀ ਅਗਰੈਸਿਵ ਹੋ ਜਾਂਦਾ ਜਾਂ ਇਰੀਟੇਟ ਜਿਹਾ ਹੋ ਜਾਂਦਾ, ਕਦੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੋਈ। ਮੈਂ ਨਾਮ ਨਹੀਂ ਲਿਆ ਕਿਸੇ ਦਾ, ਲੇਕਿਨ ਉਹ ਵੀ
ਬੜਾ ਹੀ ਇਸ ਤਰ੍ਹਾਂ ਦਾ ਕਾਫੀ ਜਦੋਜਹਿਦ ਬਾਅਦ ਕਾਫੀ ਕਰਨ ਤੋਂ ਬਾਅਦ ਇਸ ਤਰ੍ਹਾਂ ਦਾ ਵੀਜ਼ਾ ਲੱਗਿਆ ਉਹਨਾਂ ਦਾ ਵੀ ਬਾਕੀ ਕੇਸਿਸ ਤੇ ਸਾਡੇ ਕੋਲ ਸੁਖਮਨ ਮੇਰੇ ਖਿਆਲ ਔਨ ਐਨ ਐਵਰੇਜ ਤਿੰਨ ਚਾਰ ਰਿਫਿਊਜ਼ਲ ਵਾਲੇ ਤੇ ਬਹੁਤ ਹੈ ਜਿਹੜੇ ਤਿੰਨ ਵਾਰ ਰਿਫਿਊਜ਼ ਚਾਰ ਵਾਰ ਰਿਫਿਊਜ਼ ਬਹੁਤ ਹੈ ਸਾਰੇ ਸਗੋਂ ਇਹਨਾਂ ਦੇ ਇਹਨਾਂ ਦਾ ਸਰ ਇਹਨਾਂ ਦੀ ਚਲੋ ਕਿਉਂਕਿ ਇਹਨਾਂ ਦਾ ਮੈਨੂੰ ਜੋ ਮੈਨੂੰ ਲੱਗਦਾ ਹੈ ਕਿ ਇਹਨਾਂ ਦਾ ਜਿਹੜਾ ਡਿਸੀਜਨ ਸੀ ਸ਼ਾਇਦ ਉਹ ਅਪ੍ਰੈਲ ਦੇ ਵਿੱਚ ਹੋ ਚੁੱਕਿਆ ਸੀ ਜਦੋਂ ਇਹਨਾਂ ਦਾ ਉਹ ਬਾਇਓਮੈਟ੍ਰਿਕਸ ਜਿਹੜੀ ਲੈਟਰ ਆ ਦੁਬਾਰਾ ਕਨਫਰਮੇਸ਼ਨ ਆਈ ਸੀ ਕਿਉਂਕਿ ਉਦੋਂ ਮੈਸੇਜ ਆਉਂਦਾ ਹੁੰਦਾ ਜਦੋਂ ਫਾਈਲ ਕਿਉਂਕਿ ਅਦਰਵਾਈਜ਼ ਜੇ ਹੁਣ ਉਹ ਡਿਸੀਜਨ ਲੈਂਦੇ ਤੇ ਫਿਰ ਉਹ ਵੀਜ਼ਾ ਨਹੀਂ ਸੀ ਦੇ ਸਕਦੇ ਜੋ ਕੰਡੀਸ਼ਨ ਸੀ ਜੋ ਐਲੀਜੀਬਿਲਟੀ ਸੀ ਸੋ ਇਹਨਾਂ ਦਾ ਜਿਹੜਾ ਡਿਸੀਜਨ ਸੀ ਸ਼ਾਇਦ ਜਾਂ ਮਾਰਚ ਜਾਂ ਅਪ੍ਰੈਲ ਦੇ ਵਿੱਚ ਹੋ ਗਿਆ ਸੀ ਕੋਵਿਡ ਕਰਕੇ ਉਹਨਾਂ ਨੇ ਉਹਨੂੰ ਸਾਈਡ ਤੇ ਰੱਖਿਆ ਜਾਂ ਕੋਈ ਉਹਨਾਂ ਦਾ ਆਪਣਾ ਸੈਟਅਪ ਹੋਊਗਾ ਜਿਹੜੇ ਕੇਸ ਉਹਨਾਂ ਨੇ ਚੂਜ਼ ਕਰਕੇ ਕੁਝ ਵੱਖਰੇ ਰੱਖੇ ਹੋਣਗੇ ਅਦਰਵਾਈਜ਼ ਇੱਕ ਤੁਹਾਨੂੰ ਪਤਾ ਹੀ ਰੀਸੈਂਟਲੀ ਕੱਲ ਜਾਂ ਪਰਸੋਂ ਇੱਕ ਰਿਫਿਊਜ਼ਲ ਵੀ ਆਈ ਉਹ ਸੇਮ ਉਹਦਾ ਕੁੜੀ ਦਾ ਸਟੇਟਸ ਚਲੋ ਇਹਨਾਂ ਦਾ ਸਟੇਟਸ ਆ ਗਿਆ ਉਹਨਾਂ ਦਾ ਜਿਹੜਾ ਸਟੇਟਸ ਸੀ ਉਹ ਲਾਸਟ ਤੇ ਸੀ ਮਤਲਬ 10 ਦਿਨ ਦੇ ਵਿੱਚ ਉਹਨਾਂ ਦੀ ਸਟੱਡੀ ਖਤਮ ਹੋ ਰਹੀ ਸੀ ਉਹਨਾਂ ਦਾ ਵੀਜ਼ਾ ਉਹਨਾਂ ਨੇ ਰਿਫਿਊਜ਼ ਕਰਤਾ ਇਹਨਾਂ ਦੇ ਕਹਿ ਲਓ ਚੰਗੇ ਕਰਮ ਜਾਂ ਇਹਨਾਂ ਦਾ ਪਹਿਲਾਂ ਅਪਰੂਵ ਹੋਇਆ ਸੀ ਵੀ ਇਹਨਾਂ ਦਾ ਵੀਜ਼ਾ ਉਹਨਾਂ ਨੇ ਅਪਰੂਵ ਕਰਤਾ ਕਿਸਮਤ ਤੇ ਉਹ ਬੇਬੀ ਬੱਚੇ ਦੀ ਐਕਚੁਅਲੀ ਕਿਸਮਤ ਬਿਲਕੁਲ ਹਾਂਜੀ ਚਲੋ ਥੈਂਕ ਯੂ ਵੈਰੀ ਮੱਚ ਤੇ ਸਾਰੇ ਨੂੰ ਮੇਰੇ ਵੱਲੋਂ ਵਧਾਈਆਂ ਸਰ ਜੀ ਸਾਰੇ ਪਰਿਵਾਰ ਨੂੰ ਦਾਦਾ ਜੀ ਨੂੰ ਵੀ ਤੇ ਹੋਰ ਵੀ ਜਿਹੜੇ ਜੋ ਜੋ ਤੁਹਾਡੇ ਫੈਮਿਲੀ 'ਚ ਹੈ ਸਾਰੇ ਨੂੰ ਤੇ ਇਹ ਤੁਸੀਂ ਪਾਸਪੋਰਟ ਵਰਕ ਬਾਕੀ ਆਪਾਂ ਉਹ ਵੀ ਕੰਮ ਕਰਨਾ ਹੈ ਲੇਕਿਨ ਕਿਉਂਕਿ ਇਹ ਵਰਕ ਪਰਮਿਟ 'ਤੇ ਆ ਚੁੱਕੇ ਹਾਂ ਪਹਿਲਾਂ ਸਟੱਡੀ ਪਰਮਿਟ ਸੀਗਾ ਉਹਨੂੰ ਕੰਮ ਵੀ ਕਰ ਰਹੇ ਹਾਂ ਉਹ ਥੋੜ੍ਹਾ ਜਿਹਾ ਅਪਡੇਟ ਕਰਨਾ ਥੋੜ੍ਹਾ ਜਿਹਾ ਰਹਿੰਦਾ ਹੈ ਚਲੋ ਆਪਾਂ ਮੈਂ ਅਪਡੇਟ ਕਰਾਂਗਾ ਕਿਉਂਕਿ ਅਗਲਾ ਉਹਨਾਂ ਨੂੰ ਜੋ ਵੀਜ਼ਾ ਮਿਲਣਾ ਨਾ ਉਹ ਵਰਕ ਪਰਮਿਟ ਦਾ ਜਿਹੜਾ ਇੱਕ ਡਿਊਰੇਸ਼ਨ ਹੈ ਉਹਨੂੰ ਦੇਖ ਕਰ ਮਿਲੇਗਾ ਸੋ ਮੇ ਬੀ ਫੋਰ ਅਦਰ 3 ਈਅਰਸ ਔਰ 2.5 ਈਅਰਸ ਜਿੰਨਾ ਵੀ ਟਾਈਮ 3 ਸਾਲ ਦਾ ਹੈ ਨਾ ਵਰਕ ਪਰਮਿਟ ਇਹਨਾਂ ਕੋਲ ਹਾਂਜੀ 3 ਸਾਲ ਦਾ 3 ਸਾਲ ਦਾ ਦੈਟਸ ਵਾਈ ਸੋ ਉਸ ਟਾਈਮ ਨੂੰ ਦੇਖਦੇ ਹੋਏ ਫਿਰ ਉਹਨਾਂ ਨੂੰ ਮਿਲੇਗਾ ਐਂਡ ਯੂ ਨੋ ਦੈਟਸ ਵੰਡਰਫੁਲ ਸੋ ਆਈ ਥਿੰਕ ਦਿਸ ਇਜ਼ ਅ ਗੁੱਡ ਨਿਊਜ਼ ਬਾਕੀ ਫਿਲਹਾਲ ਭਾਜੀ ਆਪਾਂ ਪਾਸਪੋਰਟ ਸਬਮਿਟ ਨਹੀਂ ਕਰਾਂਗੇ ਅਜੇ ਇਹਨਾਂ ਦਾ ਇੱਕ ਵਾਰੀ ਵੈਬ ਫਾਰਮ ਭੇਜ ਕੇ ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਦਾ ਪਾਸਪੋਰਟ ਸਬਮਿਟ ਕਰਵਾਵਾਂਗੇ ਵਿਦਨ ਅ ਵੀਕ ਹਫਤੇ ਦਾ ਸਿਲ ਤੱਕ ਠੀਕ ਹੈ ਟਿਪੀਕਲੀ ਹਫਤੇ ਦਾ ਸਿਲ ਤੱਕ ਆਲਰਾਈਟ ਥੈਂਕ ਯੂ ਵੈਰੀ ਮੱਚ ਤੇ ਬਾਕੀ ਕਰਾਓ ਜਰ ਰਵਿੰਦਰ ਨਾਲ ਗੱਲ ਕਰਾਂ ਕਿੱਥੇ ਚਲੀ ਗਈ ਮੇਰੇ ਨਾਲ ਕਾਫੀ ਇਮੋਸ਼ਨਲ ਹੋ ਗਈ ਉਹਦੇ ਚਲੋ everything good I want to thank you and congratulations to you and your baby and your job and everything is looking good mere khayal hai ke 2020 un lang gaya mere khayal hai naya saal shuru ho jayega 2021 it's a good time hai jede tade jede parivar layi so family and your husband your father will be here looking at the baby for the first time mere khayal hai this is a quite a monumental mere khayal hai ke tonu is application de bare ya is visa de bare ਕਦੀ ਵੀ ਤੁਹਾਨੂੰ ਜ਼ਿੰਦਗੀ ਤੋਂ ਭੁੱਲਣਾ ਨਹੀਂ ਕਿ ਵੀ ਇਹ ਕਿਸ ਤਰ੍ਹਾਂ ਵੀਜ਼ਾ ਲੱਗਿਆ ਕਿਸ ਤਰ੍ਹਾਂ ਹੋਇਆ ਯੈਸ ਲਾਈਕ ਕਦੇ ਵੀ ਨਹੀਂ ਜ਼ਿੰਦਗੀ ਨਹੀਂ ਭੁੱਲੂਗਾ ਵੀ ਅਸੀਂ ਲਾਈਕ ਮੈਂ ਯਕੀਨ ਹੀ ਨਹੀਂ ਸੀ ਹੁਣ ਤਾਂ ਮੈਨੂੰ ਆਏ ਸੀ ਵੀ ਜਿੰਨਾ ਚਿਰ ਮੇਰੇ 3 ਚੈੱਕ ਨਹੀਂ ਪੂਰੇ ਹੁੰਦੇ ਕੁਛ ਨਹੀਂ ਹੋ ਸਕਦਾ ਇਹ ਲਾਈਕ ਐਲੀਜੀਬਿਲਟੀ ਨਹੀਂ ਹਜੇ ਮੇਰੀ ਬਣੀ ਹਜੇ ਵੀ ਨਹੀਂ ਹੋ ਰਿਹਾ ਯਾ ਹੁਣ ਤਾਂ ਕੱਲ ਕੋਈ ਗੱਲ ਨਹੀਂ ਦੋ 3 ਮਿੰਟ ਤੱਕ ਤਾਂ ਤੁਹਾਨੂੰ ਜਦੋਂ ਲੈਟਰ ਦਿਆਂਗੇ ਤੁਹਾਨੂੰ ਯਕੀਨ ਹੋ ਜਾਏਗਾ ਬਾਕੀ ਉਹਨਾਂ ਨੂੰ ਅਮਰਿੰਦਰ ਨੂੰ ਸ਼ਾਇਦ ਵੀ ਯਕੀਨ ਨਾ ਹੋ ਰਿਹਾ ਉਹ ਸ਼ਾਇਦ ਉਹ ਮੇਰੇ ਖਿਆਲ ਹੈ ਕਿ ਕੰਟੀਨਿਊਸਲੀ ਮੈਨੂੰ ਪੁੱਛਦੇ ਪਏ ਆ ਕਿ ਤੂੰ ਸੱਚ ਬੋਲਦੀ ਆ ਅੱਛਾ ਸਰ ਤੁਸੀਂ ਇਹਨਾਂ ਨੂੰ ਲੈਟਰ ਸੈਂਡ ਕਰ ਦਿਓ ਅੱਗੇ ਫਾਰਵਰਡ ਕਰ ਦੇਣਗੇ ਜੀ ਉਹ ਨਹੀਂ ਕਰਦੇ ਵਿਦ 5 ਮਿੰਟਸ ਕਰ ਦੇਣਗੇ Thank you, sir. Thank you so much. Thank you. Thank you for giving the opportunity for doing this because, you know, we do this cases. Of course, paisa de charge karna hunda hai, lekin mainu ye lagda hai ki bhi ek bahut hi ek parmatma walo ek wo hai ek mauka hai ki us tarah da kam karna jide naal paisa bhi ਤੁਸੀਂ ਚਲੋ ਇਨਕਮ ਦੀ ਜਨਰੇਟ ਕਰਦੇ ਹੋ ਲੇਕਿਨ ਇੱਕ ਦੂਸਰੇ ਕਿਸੇ ਦੀ ਲਾਈਫ ਵੀ ਚੇਂਜ ਹੁੰਦੀ ਹੈ ਮਤਲਬ ਕਿਸੇ ਦੀ ਫੈਮਿਲੀ ਚੇਂਜ ਹੋ ਰਹੀ ਹੈ ਕਿਸੇ ਦੀ ਲਾਈਫ ਚੇਂਜ ਹੋ ਰਹੀ ਹੈ ਜਿੱਥੇ ਇੱਕ ਬੰਦਾ ਕੋਈ ਡਿਪਰੈਸ਼ਨ 'ਤੇ ਬੈਠਾ ਹੋ ਬਿਲਕੁਲ ਇੱਕ ਮੂਡ ਚੇਂਜ ਹੋ ਕੇ ਸਾਰੀ ਲਾਈਫ ਆਪਣੀ ਜਨਰੇਟ ਕਰਕੇ ਦੁਬਾਰਾ ਜ਼ਿੰਦਗੀ ਸ਼ੁਰੂ ਕਰੇਗਾ ਸੋ ਆਈ ਗ੍ਰੇਟਲੀ ਅਪਰੀਸ਼ੀਏਟ ਦ ਚਾਂਸ ਫੋਰ ਡੂਇੰਗ ਆਲ ਦਿਸ ਥੈਂਕ ਯੂ ਸਰ ਥੈਂਕ ਯੂ ਓਕੇ ਠੀਕ ਹੈ ਸਤਿ ਸ਼੍ਰੀ ਅਕਾਲ ਸੁਪਨ ਸਤਿ ਸ਼੍ਰੀ ਅਕਾਲ